ਦੋਸਤੋ, ਜਦੋਂ ਅਸੀਂ 10ਵੀਂ ਜਮਾਤ ਵਿੱਚ ਪੜ੍ਹਦੇ ਹੁੰਦੇ ਸੀ ਤੇ ਉਦੋਂ ਇੱਕ ਨਾਵਲ ਪੰਜਾਬੀ ਵਿੱਚ ਹੁੰਦਾ ਸੀ, ਤੂਤਾਂ ਵਾਲਾ ਖੂਹ, ਜਿਹੜਾ ਕਿ ਗਿਆਨੀ ਸੋਹਣ ਸਿੰਘ ਜੀ ਸੀਤਲ ਵੱਲੋਂ ਲਿਖਿਆ ਗਿਆ ਸੀ। ਇਸ ਨਾਵਲ ਦੀ ਕਹਾਣੀ ਜਿਹੜੀ ਹੈ ਆਜ਼ਾਦੀ ਤੋਂ ਥੋੜ੍ਹੇ ਦਿਨ ਪਹਿਲਾਂ ਤੋਂ ਆਰੰਭ ਹੁੰਦੀ ਹੈ, ਆਜ਼ਾਦੀ ਦੇ ਨਾਲ ਖਤਮ ਹੁੰਦੀ ਹੈ, ਕਿਉਂਕਿ ਗਿਆਨੀ ਜੀ ਖੁਦ ਪਾਕਿਸਤਾਨ ਵਿੱਚੋਂ ਆਪਣਾ ਘਰ-ਬਾਰ ਛੱਡ ਕੇ ਇੱਥੇ ਹਿੰਦੁਸਤਾਨ ਵਿੱਚ ਆਏ ਸਨ। ਸੋ ਉਹਨਾਂ ਵੱਲੋਂ ਇਹ ਨਾਵਲ ਜਿਹੜਾ ਲਿਖਿਆ ਗਿਆ ਸੀ, ਇਹਦੇ ਵਿੱਚ ਨਾ ਇੱਕ ਕਾਂਡ ਜਿਹੜਾ ਇੱਕ ਐਪੀਸੋਡ ਮੈਨੂੰ ਬੜਾ ਪਿਆਰਾ ਲੱਗਾ ਸੀ। ਕੀ ਹੁੰਦਾ ਹੈ ਕਿ ਜਿਹੜਾ ਨਾਵਲ ਦਾ ਨਾਇਕ ਹੈ ਬਾਬਾ ਕਰਮ ਸਿੰਘ ਅਕਾਲੀ ਤੁਰਿਆ ਜਾ ਰਿਹਾ ਤੇ ਸੱਥ ਵਿੱਚ ਬੈਠੇ ਮੁੰਡੇ ਆਵਾਜ਼ ਮਾਰਦੇ ਨੇ ਕਿ ਬਾਬਾ ਜੀ ਆ ਜਾਓ, ਤੁਸੀਂ ਵੀ ਤਾਸ਼ ਖੇਡ ਲਓ। ਤਾਸ਼ ਖੇਡ ਰਹੇ ਹੁੰਦੇ ਹਨ ਤੇ ਬਾਬਾ ਜੀ ਪਹਿਲਾਂ ਤਾਂ ਜਾਣ ਲੱਗਦੇ ਨੇ, ਫਿਰ ਰੁਕ ਕੇ ਫਿਰ ਵਾਪਸ ਆਉਂਦੇ ਹਨ। ਕਹਿੰਦੇ ਕੀ ਖੇਡਦੇ ਹੋ? ਅਸੀਂ ਜੀ ਸੀਪ ਖੇਡਦੇ ਹਾਂ। ਕਹਿੰਦੇ ਤੁਹਾਨੂੰ ਮਤਲਬ ਹੈਗਾ ਪਤਾ ਇਸ ਤਾਸ਼ ਦਾ ਕੀ ਮਤਲਬ ਬਣਦਾ? ਕਿਤੇ ਮਤਲਬ ਕਾਹਦਾ ਜੀ, ਅਸੀਂ ਸੀਪ ਖੇਡਦੇ ਹਾਂ। ਕਹਿੰਦੇ ਲਓ ਮੈਂ ਤੁਹਾਨੂੰ ਮਤਲਬ ਸਮਝਾਉਂਦਾ। ਕੱਢੀ ਦੁੱਕੀ, ਕਹਿੰਦੇ ਆ ਕੀ? ਕਹਿੰਦੇ ਦੁੱਕੀ। ਫਿਰ ਕੱਢੀ ਤਿੱਕੀ, ਕਹਿੰਦੇ ਆ ਕੀ? ਕਹਿੰਦੇ ਤਿੱਕੀ। ਕਹਿੰਦੇ ਕੌਣ ਪਾਰੂ? ਕਹਿੰਦੇ ਤਿੱਕੀ। ਫਿਰ ਉੱਤੇ ਚੌਕੀ ਛੁੱਟੀ, ਪੰਜੀ ਛਿੱਕੀ ਸੱਤੀ, ਇਸ ਤਰ੍ਹਾਂ ਕਰਦਾ ਦਹਿਲੇ ਤੱਕ ਪਹੁੰਚ ਗਏ। ਹੁਣ ਕਹਿੰਦੇ ਕੌਣ ਪਾਰੂ? ਕਹਿੰਦਾ ਦਹਿਲਾ। ਉਸ ਤੋਂ ਵਾਰੀ ਆ ਗਈ ਬਾਅਦ ਵਿੱਚ ਗੁਲਾਮ ਦੀ, ਕਹਿੰਦੇ ਹੁਣ ਕੌਣ ਪਾਰੂ? ਕਹਿੰਦੇ ਗੁਲਾਮ। ਫਿਰ ਵਾਰੀ ਆ ਗਈ ਬੇਗਮ ਦੀ, ਕਹਿੰਦੇ ਹੁਣ ਕੌਣ ਪਾਰੂ? ਕਹਿੰਦੇ ਬੇਗਮ। ਫਿਰ ਵਾਰੀ ਆਈ ਬਾਦਸ਼ਾਹ ਦੀ, ਕਹਿੰਦੇ ਹੁਣ ਕੌਣ ਪਾਰੂ? ਕਹਿੰਦੇ ਬਾਦਸ਼ਾਹ। ਫਿਰ ਉਹ ਕੱਢਦੇ ਨੇ ਯੱਕਾ, ਕਹਿੰਦੇ ਆ ਕੀ? ਕਹਿੰਦੇ ਯੱਕਾ। ਅੱਛਾ, ਉਹ ਯੱਕਾ ਸੁੱਟਦੇ ਉੱਪਰ, ਕਹਿੰਦੇ ਹੁਣ ਕੌਣ ਪਾਰੂ? ਕਹਿੰਦੇ ਇਹ ਯੱਕਾ। ਕਹਿੰਦੇ ਬਸ ਇਹੋ ਭੁਲੇਖਾ ਤੁਹਾਨੂੰ, ਇਹ ਯੱਕਾ ਨਹੀਂ, ਮੈਂ ਤੁਹਾਨੂੰ ਬਾਅਦ ਵਿੱਚ ਦੱਸਦਾ। ਅਸੀਂ ਸਾਰੇ ਕੀਆਂ ਦੁੱਕੀਆਂ ਤਿੱਕੀਆਂ ਚੌਕੀਆਂ ਪੰਜੀਆਂ ਨੇਲੇ ਦੇਲੇ, ਅਸੀਂ ਸਾਰੇ ਇੱਕ ਦੂਜੇ ਦੇ ਨਾਲ ਰਹਿੰਦੇ ਲੜਦੇ ਕਿ ਮੈਂ ਵੱਡਾ, ਕੋਈ ਕਹਿੰਦਾ ਮੈਂ ਵੱਡਾ, ਕੋਈ ਕਹਿੰਦਾ ਮੈਂ ਵੱਡਾ। ਤੇ ਸਾਡੇ ਸਾਰਿਆਂ ਤੇ ਜਿਹੜਾ ਹੈ ਰਾਜ ਕਰਦਾ ਹੈ ਗੁਲਾਮ, ਜਿਹੜਾ ਰਾਜ ਦਾ ਗੁਲਾਮ। ਤੇ ਗੁਲਾਮ ਦੇ ਉੱਪਰ ਵੀ ਇੱਕ ਚੀਜ਼ ਜਿਹੜੀ ਹੈ ਰਾਜ ਕਰਦੀ, ਉਹ ਹੈ ਰਾਣੀ, ਬੇਗਮ ਜਿਹਨੂੰ ਕਹਿੰਦੇ ਆਪਾਂ, ਉਹ ਰਾਜੇ ਦੀ ਰਾਣੀ ਹੈ। ਤੇ ਰਾਣੀ ਦੇ ਉੱਪਰ ਵੀ ਇੱਕ ਰਾਜ ਕਰਦਾ, ਉਹ ਕੌਣ ਹੈ? ਬਾਦਸ਼ਾਹ। ਪਰ ਤੁਸੀਂ ਇੱਕ ਗੱਲ ਨੋਟ ਕੀਤੀ ਕਿ ਯੱਕਾ ਜਿਹੜਾ ਇਹ ਸਾਰੇ ਦੇ ਭਾਰੂ ਆ। ਕਹਿੰਦੇ ਯੱਕਾ ਨਹੀਂ, ਅਸਲ ਵਿੱਚ ਇਹ ਏਕਾ ਵਾ। ਜੇ ਅਸੀਂ ਦੁੱਕੀਆਂ ਤਿੱਕੀਆਂ ਨੀਲੇ ਦੇਲੇ ਸਾਰੇ ਰਲ ਮਿਲ ਕੇ ਇੱਕ ਏਕਾ ਕਰ ਲਈਏ ਨਾ, ਤੇ ਸਾਡੇ ਅੱਗੇ ਕੋਈ ਗੁਲਾਮ ਨਹੀਂ ਟਿਕ ਸਕਦਾ, ਸਾਡੇ ਅੱਗੇ ਕੋਈ ਰਾਣੀ ਨਹੀਂ ਟਿਕ ਸਕਦੀ, ਬੇਗਮ ਨਹੀਂ ਟਿਕ ਸਕਦੀ, ਤੇ ਸਾਡੇ ਅੱਗੇ ਕੋਈ ਬਾਦਸ਼ਾਹ ਵੀ ਨਹੀਂ ਟਿਕ ਸਕਦਾ। ਸਾਰਿਆਂ ਨੂੰ ਝੁਕਣਾ ਪੈਂਦਾ। ਸੋ ਲੋੜ ਹੈ ਸਾਨੂੰ ਸਾਰਿਆਂ ਨੂੰ ਏਕਾ ਕਰਨ ਦੀ। ਇਹ ਗੱਲ ਮੈਂ ਆਪ ਸਭ ਨੂੰ ਤਾਂ ਦੱਸੀ ਹੈ ਕਿ ਅੱਗੇ 2027 ਵਿੱਚ ਪੰਜਾਬ ਦੀ ਇਲੈਕਸ਼ਨ ਹੋਣੀ ਹੈ। ਸਾਰੀਆਂ ਪਾਰਟੀਆਂ ਤੁਹਾਡੇ ਕੋਲ ਆਉਣਾ ਪੁੱਛਣ ਵਾਸਤੇ, ਹੱਥ ਜੋੜਨੇ ਆ ਕਿ ਸਾਨੂੰ ਵੋਟਾਂ ਪਾਓ। ਤੁਸੀਂ ਬਸ ਉਹਨਾਂ ਨੂੰ ਇੱਕੋ ਚੀਜ਼ ਪੁੱਛਿਓ ਕਿ ਤੁਹਾਡਾ ਪੰਜਾਬ ਬਾਰੇ ਵਿਜ਼ਨ ਕੀ ਆ। ਇਹ ਨਾ ਵੀ ਪੁੱਛਿਓ ਕਿ ਆਟਾ ਕਿੰਨਾ ਦਿਓਗੇ, ਦਾਲ ਕਿੰਨੀ ਦਿਓਗੇ, ਬਿਜਲੀ ਕਿੰਨੀ ਫ੍ਰੀ ਦਿਓਗੇ, ਪੈਨਸ਼ਨ ਕਿੰਨੀ ਦਿਓਗੇ ਬਜ਼ੁਰਗਾਂ ਨੂੰ। ਤੁਸੀਂ ਇਹ ਪੁੱਛਿਓ ਕਿ ਪੰਜਾਬ ਨੂੰ ਪੈਰਾਂ ਸਿਰ ਖੜੇ ਹੋਣ ਵਾਸਤੇ ਤੁਹਾਡੇ ਕੋਲ ਕਿਹੜਾ ਵਿਜ਼ਨ ਹੈ, ਤੁਸੀਂ ਕਿਹੜੀ ਸਕੀਮ ਲਾਓਗੇ, ਕਿਹੜੀ ਕੰਮ ਕਰੋਗੇ ਜਿਹਦੇ ਨਾਲ ਪੰਜਾਬ ਜਿਹੜਾ ਹੈ ਫਿਰ ਸੋਨੇ ਦੀ ਚਿੜੀ ਵਾਂਗ ਹੋ ਜਾਵੇ, ਪੰਜਾਂ ਦਰਿਆਵਾਂ ਦੀ ਧਰਤੀ ਬਣ ਜਾਵੇ, ਮਿੱਠਾ ਹੋ ਜਾਵੇ। ਤੇ ਇਸ ਦੇ ਜਿਹੜੇ ਬਸ਼ਿੰਦੇ ਨੇ, ਜਿਹੜੇ ਬੱਚੇ ਨੇ ਇਹਨਾਂ ਨੂੰ ਬਾਹਰ ਜਾ ਕੇ ਰੋਜ਼ੀ ਰੋਟੀ ਵਾਸਤੇ ਧੱਕੇ ਨਾ ਖਾਣੇ ਪੈਣ। ਸੋ ਉਹ ਸਾਨੂੰ ਮੌਕਾ ਮਿਲਦਾ ਸਿਰਫ ਇੱਕ ਵਾਰੀ ਏਕਤਾ ਕਰਨ ਦਾ। ਸੋ ਲੋੜ ਹੈ ਸਾਨੂੰ ਸਾਰੇ ਜਿੰਨੀ ਪਬਲਿਕ ਆ, ਅਸੀਂ ਸਾਰੇ ਆਪਣੀ ਜਿੰਨੇ ਵੀ ਧਰਮ ਕਹਿ ਲਓ ਜਾਂ ਜਾਤ ਪਾਤ ਕਹਿ ਲਓ। ਹੁਣ ਤੁਸੀਂ ਕਦੇ ਨੋਟ ਕੀਤਾ ਕਿ ਹਰ ਘਰ ਵਿੱਚ, ਹਰ ਪਿੰਡ ਵਿੱਚ ਮੰਦਿਰ, ਗੁਰਦੁਆਰਾ ਸਾਹਿਬ ਬਣੇ ਨੇ, ਪਰ ਉੱਥੇ ਹਰ ਧਰਮ ਦਾ ਬੰਦਾ ਆ ਕੇ ਮੱਥਾ ਟੇਕ ਸਕਦਾ। ਤੇ ਦੂਜੇ ਪਾਸੇ ਜਿਹੜੇ ਸਿਆਸੀ ਲੀਡਰ ਨੇ ਕੀ ਕਰਦੇ ਨੇ? ਆ ਜੀ ਐਸਸੀ ਦਾ ਲੀਡਰ ਆ, ਆ ਜੀ ਮਜ਼੍ਹਬੀ ਸਿੱਖ ਦਾ ਲੀਡਰ ਆ, ਅੱਜ ਫਲਾਣੇ ਸਿੰਘਾਂ ਦਾ ਲੀਡਰ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੋਟ ਕਰਨ ਵਾਲੀਆਂ ਹਨ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਕਿਉਂਕਿ ਆਪਣੇ ਬੱਚਿਆਂ ਦੇ ਫਿਊਚਰ ਵਾਸਤੇ ਜਿਹੜੀਆਂ ਇਹ ਗੱਲਾਂ ਨੋਟ ਕਰਨ ਦੀ ਲੋੜ ਹੈ। ਸੋ ਹੋ ਸਕਦਾ ਮੇਰੇ ਕੋਲ ਵੱਧ ਘੱਟ ਬੋਲਿਆ ਗਿਆ ਹੋਵੇ, ਪਰ ਫਿਰ ਵੀ ਇਸ ਗੱਲ 'ਤੇ ਗੌਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।